एक भी शब्द बीजेपी के हक के बोलिया होया दस दे बीजेपी ने आ चंगा काम किया। पत्रकार की क्लास लगा रहे हो तो उब्दों जे भी तुसी अगर मोदी जी ने एडा वड्डा काम किया कि जे हुण भी थोनू नहीं दिखदा तां तुसी इंडियन नहीं है तो बड़ी सोशल मीडिया ते वायरल हो रही है। नरेंद्र मोदी हिंदुस्तान दे प्रधानमंत्री है, हिंदुस्तान दे प्रधानमंत्री है। उन्हें जे 370 तारा उठाई जे उन्हें राष्ट्र लई काम किया, उन्हें करतारपुर साहब का रस्ता उन्होंने खोलने लई काम किया ते क्यों ना तारीफ करांगा। मेरा हक है, मेरा फर्ज है। 70 साल की कैंसर की बीमारी सी 370 तारा, 70 साल की कैंसर हिम्मत तक की हिंदुस्तान के प्रधानमंत्री ने हिम्मत तक की जड़ नालों खेड़िया। और अगर करोना की यह महामारी ना चलती तो अज कश्मीर का नक्शा कुछ होर होंदा। तुसी हमेशा देश के जवानों के हक के विच बोलदे हो, उन्हां दे हक के विच खड़े होंदे हो। एक सैनिक का मोरल लैवल आप देखिए वह ज़्यादा उत्ते है या एक नेता मुंडे सी जिन्हां ने बंदूक फड़िया जिन्होंने असी कहने अतवादी बन गए, कोई ना कोई साड़ी राजनीतिक लोगों की गलतियां तो सी। जिहड़ा तां बॉर्डर ते खड़ा जिन्हों पता कि एक ना एक दिन वह शहीद भी हो सकता है, उसनों तो कोई सहूलत नहीं। तो दूसरे पास जो लीडर ने उन्होंने 3600 तरीके दी सहूलत ने, यह फिर आखिरकार गैप क्यों पैदा हो रहा, कौन है ये जिम्मेदार? सुखपाल सिंह खहरा की गल करदा, मैं उसके खिलाफ नहीं हूं, मैं छोटी हूं, मैं अभी भी तुहाडे वांगू रिसर्च करते हैं। असीं उत्थे संघर्ष किया भी गुरु ग्रंथ साहब का जिहड़ा अपमान होया हरी सजा दिओ। मुड़ के तुसीं जदों संघर्ष किया तो रहण वाला सीगा कपूरथले तो चुक के चला गया बठिंडे के अंदर इलैक्शन लड़न वास्ते, बी हुण गुरु ग्रंथ साहब के नाँ के उत्ते ही मैनूं वोटां मिल जाणगियां। अजकल तो पोलीटिकल मर्डर भी कराना होवे तो अफसरां तों करा देंगे भी यार मार दिओ, वह कहणगे जी मैं अतवादी मार गए ना अतवादी। ये जिहड़ा ना बड़ा राजनीतिक ढांचा जिन्नी देर तक ठीक नहीं होवेगा बिल्कुल असी दुनिया नूं नहीं बचा सकते। गलत नूं अगर आपां मूंह ते गलत नहीं भी कहना कि तुसी चंगे नूं तां एप्रीशिएट कर सकदे हो, पंजाब च इस वक्त तुहानूं कोई नेता लगदा कि जिहनूं तुसी पसंद करदे हो कि वाकई हाँ ये बड़ा चंगा काम कर रहा है शानदार? नमस्कार, जगबानी टीवी देख रहे देश विदेश के दर्शकों का स्वागत है। मैं हाँ जतिन कुमार शर्मा, साढ़े नाल अज एक खास मेहमान जगबानी टीवी से जुड़े हुए ने फायर ब्रांड शख्सियत मनिंदरजीत सिंह बिट्टा। ताज़ा जो मामले ने देश के भगते मुद्दे ने उन्होंने रिगार्डिंग असं उन्होंने ना गलबात करांगे। जी बिट्टा जी, सब तो पहला थोड़ा जगबानी टीवी पर स्वागत है। धन्यवाद, सत श्री अकाल। तुसी उस समय कांग्रेस पार्टी के शीर्ष नेतावां दे विच सीगे, यूथ कांग्रेस के शीर्ष नेतावां दे विच शामिल सीगे जदों कांग्रेस पार्टी का गोल्डन ओरा सीगा, कांग्रेस पार्टी अपने पूरे चरम ते सीगी। लेकिन अजिहा की होया पिछले 10 तो 15 सालों दे विच की हरदय परिवर्तन होया ते तुहानू बड़ियां स्टेजा तो बीजेपी के फेवर दे विच तुहाडे मूँह दे विच शब्दी बोल बड़े चंगे निकलदे आ बीजेपी के हक दे विच। एक गल मेरी तुहानू स्पष्ट कहना चाहुंदा, मेरा मुद्दा है राष्ट्र की रक्षा, मामा की रक्षा जी। असी बचपन तो लैके अज तक अमन शांति ते मानवता की रक्षा लई काम कीता, एक भी शब्द बीजेपी के हक दे विच बोलिया होया दस दे बीजेपी ने आ चंगा काम कीता हिंदुस्तान दे। मैं दस दरअसल थोड़ी वीडियो एक बड़ी सोशल मीडिया से वायरल हो रही है, तुसी एक जगह पर गए हुए हो तो तुसी एक पत्रकार की क्लास लगा रहे हो तो तुसी उत्थे शब्दों में कह रहे हो कि हुण मैनूं एक गल दस्सो जे भी तुसी अगर मोदी जी ने एडा वड्डा काम किया कि जे हुण भी थोनू नहीं दिखता तो तुसी इंडियन नहीं है, तो बड़ी सोशल मीडिया से वायरल हो रही है तस्वीर। मैं क्यों ना कहां, लख वारी कहां, नरेंद्र मोदी को मुशर्रफ है, नरेंद्र मोदी कोई नवाज शरीफ है, नरेंद्र मोदी कोई इमरान खान है, नरेंद्र मोदी हिंदुस्तान के प्रधानमंत्री है, हिंदुस्तान के प्रधानमंत्री है। उन्हें जे 370 तारा उठाई जे उन्हें राष्ट्र लई काम किया, उन्हें करतारपुर साहब का रस्ता उन्होंने खोलने लई काम किया तो क्यों ना तारीफ करांगा। मेरा हक है, मेरा फर्ज है कि मैं गुलाम हाँ किसी का, ना मैं किसी पार्टी का, ना मैं किसी के नाल हाँ, पर जिहड़ा देश लई काम करेगा उन्हें सल्यूट किया आखिरी दम तक सल्यूट करता रहांगा, उन्हें मैंने कोई रोक नहीं सकता। कश्मीर दे विच लगातार पाकिस्तान सीजफायर का उल्लंघन कर रहा है, सीजफायर का उल्लंघन किया, टैररिस्ट अटैक हो रहे हैं, टैररिस्ट अटैक के लगातार जोड़े साढ़े जवान ने शहीद हो रहे हैं। तो दूसरे पास जो असी एनकाउंटर करते हैं एक नायकू उन्होंने एक बड़ा लीडर सी टैररिस्ट ग्रुप का, तो उसकी उसू मार दिता गया, आतंकवादी का नाश कर दिता गया, तो नेतागण कह रहे हैं कि असी बदला लै लिया। कि तुम मानते हो कि हूँ एक टैररिस्ट को खत्म करके इंसाफ हो गया, बदला ले लिया गया? नहीं, नहीं। एक जरूरी अगर दरख्त दा पत्ता खराब हो गया पत्ते नूं कट्टिया जावे या दरख्त दीआं जड़ां दे विच दवाई दित्ती जावे, जरूरी की है? देखो, एक सब तो वड्डी समस्या सी 370 तारा जी,
ਤੁਸੀਂ ਦੇਖਿਆ ਹੋ ਗਿਆ ਕਿ 70 ਸਾਲ ਦੀ ਕੈਂਸਰ ਦੀ ਬਿਮਾਰੀ ਸੀ 370 ਸਾਰਾ 70 ਸਾਲ ਦੀ ਕੈਂਸਰ ਹਿੰਮਤ ਤਾਂ ਕੀਤੀ ਹਿੰਦੁਸਤਾਨ ਦੇ ਪ੍ਰਧਾਨ ਮੰਤਰੀ ਨੇ ਹਿੰਮਤ ਤਾਂ ਕੀਤੀ ਉਹਨੂੰ ਜੜ ਨਾਲ ਉਹ ਖੇੜਿਆ ਔਰ ਅਗਰ ਕਰੋਨਾ ਦੀ ਇਹ ਮਹਾਮਾਰੀ ਨਾ ਚੱਲਦੀ ਤਾਂ ਅੱਜ ਕਸ਼ਮੀਰ ਦਾ ਨਕਸ਼ਾ ਕੁਛ ਹੋਰ ਹੁੰਦਾ ਦੇਖੋ ਇਹ ਚੀਜ਼ਾਂ ਕੁਛ ਨਾ ਕੁਛ ਚੱਲਦੀਆਂ ਰਹਿਣਗੀਆਂ ਔਰ ਸਾਡੀ ਸੁਰੱਖਿਆ ਫੋਰਸਿਸ ਉਹਦਾ ਜਵਾਬ ਦਿੰਦੀ ਰਹੇਗੀ ਪਰ ਤੁਹਾਨੂੰ ਇਹ ਦੇਖ ਸੋਚਣਾ ਪਏਗਾ ਕਿ ਪਿਛਲੇ ਟਾਈਮ ਤੋਂ ਜਿਹੜੀਆਂ ਪੂਰੇ ਹਿੰਦੁਸਤਾਨ ਦੇ ਅੰਦਰ ਕਦੀ ਬੰਬੇ ਕੇ ਅੰਦਰ 26/11 ਘਟਨਾ ਕਦੀ ਪਾਰਲੀਮੈਂਟ ਦੇ ਅਟੈਕ ਕਦੀ ਦਿੱਲੀ ਦੇ ਅੰਦਰ ਜਗ੍ਹਾ ਜਗ੍ਹਾ ਤੇ ਦੀਵਾਲੀ ਦੇ ਦਿਨਾਂ ਦੇ ਵਿੱਚ ਬਲਾਸਟ ਕਦੀ ਸਟੇਸ਼ਨਾਂ ਦੇ ਉੱਤੇ ਬਲਾਸਟ ਕਦੀ ਹੋਏ ਸਾਡੇ ਟੈਰਰਿਜ਼ਮ ਦੇ ਉੱਤੇ 5 ਸਾਲਾਂ 'ਚ ਬੜਾ ਵੱਡਾ ਕੰਟਰੋਲ ਹੋਇਆ ਸਾਡੇ ਕਸ਼ਮੀਰ 'ਚ ਵੀ ਕੰਟਰੋਲ ਹੈ ਦੇਖੋ ਉਹਨਾਂ ਨੇ ਪਾਕਿਸਤਾਨ ਨੇ ਸ਼ਰਾਰਤ ਕਰਨ ਨੂੰ ਹਟਣਾ ਨਹੀਂ ਤੇ ਅਸੀਂ ਤਿਆਰ ਖੜੇ ਹਾਂ ਇਹ ਚੱਲਦਾ ਰਹੇਗਾ ਪਰ ਅਮਨ ਸ਼ਾਂਤੀ ਜਿਹੜੀ ਹੈ ਉਹ ਕਸ਼ਮੀਰ ਦੇ ਵਿੱਚ ਆਈ ਹੈ ਇਹ ਸਾਨੂੰ ਮੰਨਣਾ ਪਏ ਅਗਰ ਆਪਾਂ ਦੇਖਿਆ ਜਾਵੇ ਤਾਂ ਵੱਡਾ ਲੈਵਲ ਤੁਸੀਂ ਕਿਸ ਦਾ ਸਮਝਦੇ ਹੋ ਤੁਸੀਂ ਹਮੇਸ਼ਾ ਦੇਸ਼ ਦੇ ਜਵਾਨਾਂ ਦੇ ਹੱਕ ਦੇ ਵਿੱਚ ਬੋਲਦੇ ਹੋ ਉਹਨਾਂ ਦੇ ਹੱਕ ਦੇ ਵਿੱਚ ਖੜੇ ਹੁੰਦੇ ਹੋ ਇੱਕ ਸੈਨਿਕ ਦਾ ਮੋਰਲ ਲੈਵਲ ਆਪਾਂ ਦੇਖੀਏ ਉਹ ਜ਼ਿਆਦਾ ਉੱਤੇ ਹੈ ਜਾਂ ਇੱਕ ਨੇਤਾ ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਇਹ ਪੁੱਛਣਾ ਚਾਹੂੰਗਾ ਦੇਖੋ ਜਿੱਥੋਂ ਤੱਕ ਨੇਤਾ ਦਾ ਸਵਾਲ ਹੈ ਇਹਦੇ ਬਾਰੇ ਨਾ ਹੀ ਸਵਾਲ ਕਰੋ ਤਾਂ ਚੰਗਾ ਅਸੀਂ ਪੋਲੀਟੀਸ਼ੀਅਨ ਕਿਉਂਕਿ ਮੈਂ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੇ ਟਾਈਮ ਤੋਂ ਬੜਾ ਛੋਟਾ ਬੱਚਾ ਸੀ ਅਤੇ ਮੈਂ ਪੋਲੀਟੀਸ਼ੀਅਨ ਰਿਹਾ ਮਿਨਿਸਟਰ ਵੀ ਰਿਹਾ ਔਰ ਜਿੰਨਾ ਵੀ ਮੇਰੇ ਤੋਂ ਹੋ ਸਕਿਆ ਮੈਂ ਦੇਸ਼ ਲਈ ਆਪਣਾ ਸੇਵਾ ਕੰਮ ਕੀਤਾ ਹੈ ਪੰਜਾਬ ਦੇ ਵਿੱਚ ਵੀ ਕਿੰਨਾ ਟੈਰਰਿਜ਼ਮ ਰਿਹਾ ਔਰ ਟੈਰਰਿਜ਼ਮ ਕੌਣ ਲਿਆਇਆ ਸੋਹਣੇ ਨੌਜਵਾਨ ਪੰਜਾਬ ਦੇ ਜਿਹੜੇ ਗੱਭਰੂ ਸੀ ਉਹਨਾਂ ਨੇ AK-47 ਕਿੰਨਾ ਨੇ ਫੜਾਈਆਂ ਪਿੰਡਾਂ ਦੇ ਮੁੰਡੇ ਸੀ ਜ਼ਿਆਦਾ ਉਹ ਵੀ ਮਾਵਾਂ ਦੇ ਲਾਲ ਸੀ ਜਿਹੜੇ ਅੱਤਵਾਦੀ ਬਣੇ ਉਹ ਪਾਕਿਸਤਾਨ ਤੋਂ ਤਾਂ ਨਹੀਂ ਆਏ ਸੀ ਬਿਲਕੁਲ 36,000 ਬੇਗੁਨਾਹਾਂ ਦੇ ਕਤਲੇਆਮ ਵੀ ਹੋਏ ਕਤਲੇਆਮ ਵੀ ਹੋਏ ਤੇ ਜਿਹੜੇ ਨੌਜਵਾਨ ਮੁੰਡੇ ਸੀ ਜਿਹਨਾਂ ਨੇ ਬੰਦੂਕਾਂ ਫੜੀਆਂ ਜਿਹਨਾਂ ਨੂੰ ਅਸੀਂ ਕਹਿੰਦੇ ਅੱਤਵਾਦੀ ਬਣ ਗਏ ਕੋਈ ਨਾ ਕੋਈ ਸਾਡੀ ਰਾਜਨੀਤਿਕ ਲੋਕਾਂ ਦੀ ਗਲਤੀਆਂ ਤਾਂ ਸੀ ਅੱਜ ਦੁਨੀਆਂ ਦੇ ਵਿੱਚ ਸਿੱਖ ਕੌਮ ਦਾ ਕਿੱਡਾ ਵੱਡਾ ਨਾਂ ਤੁਸੀਂ ਦੇਖੋ ਅੱਜ ਤੁਸੀਂ ਪੰਜਾਬ ਨੂੰ ਤਾਂ ਛੱਡੋ ਅੱਜ ਤੁਸੀਂ ਦੁਨੀਆਂ ਚੱਲ ਜਾਓ ਜਨਾਬ ਕੈਨੇਡਾ ਅਮੈਰੀਕਾ ਇੰਗਲੈਂਡ ਫਰਾਂਸ ਇਟਲੀ ਤੁਸੀਂ ਦੇਖੋ ਕਿਆ ਗੁਰਮੁਖ ਸੱਜੇ ਨੇ ਸਾਡੀ ਪੰਜਾਬੀਅਤ ਕਿੱਡੀ ਸ਼ਾਨਦਾਰ ਪ੍ਰਫੁੱਲਤ ਹੋਈ ਹੈ ਅਸੀਂ ਕੀ ਕੀਤਾ ਅਸੀਂ ਕੀ ਕੀਤਾ ਜਰਾ ਸੋਚ ਕੇ ਦੇਖੋ ਅਸੀਂ ਪੰਜਾਬ 'ਚ ਕੀ ਨੇਤਾ ਇਲੈਕਸ਼ਨ ਆ ਗਈ ਇਲੈਕਸ਼ਨ ਚਲੀ ਗਈ ਕਦੀ ਕੌਂਸਲਰ ਦੀ ਆ ਗਈ ਕਦੀ MLA ਦੀ ਆ ਗਈ ਕਦੀ MP ਦੀ ਆ ਗਈ ਅਸੀਂ ਦਿੱਤਾ ਕੀ ਪੰਜਾਬ ਨੂੰ 70 ਸਾਲਾਂ 'ਚ ਅਸੀਂ ਹਿੰਦੁਸਤਾਨ 'ਚ ਕੀ ਕੀਤਾ ਮੇਰਾ ਸਵਾਲ ਹੈ ਕੀ ਕੀਤਾ 70 ਸਾਲਾਂ 'ਚ ਆਹ 70 ਸਾਲਾਂ ਦੇ ਵਿੱਚ ਦਿੱਤਾ ਜਿਨ੍ਹਾਂ ਨੇ 70 ਸਾਲਾਂ ਦੇ ਵਿੱਚ ਹਿੰਦੁਸਤਾਨ ਖੜਾ ਕੀਤਾ ਜਿਨ੍ਹਾਂ ਨੇ 70 ਸਾਲਾਂ ਦੇ ਵਿੱਚ ਵੱਡੀ ਵੱਡੀ ਇੰਡਸਟਰੀ ਲਾਤੀ ਜਿਨ੍ਹਾਂ ਮਜ਼ਦੂਰਾਂ ਨੇ 70 ਸਾਲਾਂ ਦੇ ਵਿੱਚ ਬਿਲਡਿੰਗਾਂ ਖੜੀਆਂ ਕਰਤੀਆਂ ਜਿਨ੍ਹਾਂ 70 ਸਾਲਾਂ 'ਚ ਇਹਨਾਂ ਮਜ਼ਦੂਰਾਂ ਨੇ ਮਜ਼ਦੂਰ ਵੀਰਾਂ ਨੇ ਬੜੇ ਬੜੇ ਵੱਡੇ ਡੈਮ ਬਣਾਤੇ ਬੜੇ ਬੜੇ ਵੱਡੇ ਬਿਜਲੀ ਘਰ ਬਣਾਤੇ ਅੱਜ 70 ਸਾਲਾਂ 'ਚ ਇਹ ਦਿੱਤਾ ਕੰਮ ਲਿੱਤਾ ਤੇ ਤੱਕਾ ਮਾਰਿਆ ਤੇ ਸੜਕਾਂ ਦੇ ਉੱਤੇ ਤੋੜ ਦਿੱਤਾ ਆਹ 70 ਸਾਲਾਂ 'ਚ ਅਸੀਂ ਕੀਤਾ ਮੈਂ ਕਿਸੇ ਦੇ ਖਿਲਾਫ਼ ਨਹੀਂ ਹਾਂ ਪਰ ਅੱਜ ਹਰ ਪੋਲੀਟੀਸ਼ੀਅਨ ਨੂੰ ਅੱਜ ਨਹੀਂ ਤੇ ਕੱਲ੍ਹ ਅਸੀਂ ਜਾਣਾ ਇਸ ਕੋਰੋਨਾ ਦੇ ਕਹਿਰ 'ਚ ਅਸੀਂ ਤੁਰੇ ਫਿਰਦੇ ਹਾਂ ਆਪਣੀਆਂ ਦਿਲ ਦੀਆਂ ਗੱਲਾਂ ਸੱਚਾਈ ਦੀਆਂ ਗੱਲਾਂ ਲੋਕਾਂ ਨੂੰ ਦੱਸੀਏ ਲੋਕਾਂ ਨੂੰ ਹੁਣ ਝੂਠ ਬੋਲਣਾ ਛੱਡੀਏ ਬੜੇ ਸਾਡੇ ਤੋਂ ਪਾਪ ਹੋ ਚੁੱਕੇ ਨੇ ਬੜੇ ਅਨਿਆਏ ਹੋ ਚੁੱਕੇ ਨੇ ਸਾਡੇ ਲੋਕਾਂ ਕਿਸੇ ਬੜੇ ਲੋਕਾਂ ਨੂੰ ਉੱਡ ਚੁੱਕੀਆਂ ਬਿਲਕੁਲ ਸਰ ਮੈਂ ਇਹੀ ਪੁੱਛਣਾ ਚਾਹੁੰਦਾ ਅਗਰ ਨੇਤਾਵਾਂ ਨੇ 70 ਸਾਲ ਦੇ ਵਿੱਚ ਕੁਝ ਨਹੀਂ ਕੀਤਾ ਤੇ ਦੂਸਰੇ ਪਾਸੇ 70 ਸਾਲਾਂ ਦੇ ਵਿੱਚ ਦੇਸ਼ ਦੇ ਜੋ ਬਾਰਡਰਾਂ ਤੇ ਜਵਾਨ ਖੜੇ ਨੇ ਉਹਨਾਂ ਨੇ ਬਹੁਤ ਕੁਝ ਕੀਤਾ ਆਪਣਾ ਬਲੀਦਾਨ ਦਿੱਤਾ ਆਪਣਾ ਜੀਵਨ ਨਿਛਾਵਰ ਕੀਤਾ ਤਾਂ ਫਿਰ ਇੰਨਾ ਗੈਪ ਕਿਸ ਤਰੀਕੇ ਨਾਲ ਆ ਗਿਆ ਜਿਹੜਾ ਤਾਂ ਬਾਰਡਰ ਤੇ ਖੜਾ ਜਿਹਨੂੰ ਪਤਾ ਕਿ ਇੱਕ ਨਾ ਇੱਕ ਦਿਨ ਉਹ ਸ਼ਹੀਦ ਵੀ ਹੋ ਸਕਦਾ ਹੈ ਉਸ ਨੂੰ ਤਾਂ ਕੋਈ ਸਹੂਲਤ ਨਹੀਂ ਤੇ ਦੂਸਰੇ ਪਾਸੇ ਜੋ ਲੀਡਰ ਨੇ ਉਹਨਾਂ ਨੂੰ 3600 ਤਰੀਕੇ ਦੀਆਂ ਸਹੂਲਤਾਂ ਨੇ ਇਹ ਫਿਰ ਆਖਿਰਕਾਰ ਇੰਨਾ ਗੈਪ ਕਿਉਂ ਪੈਦਾ ਹੋ ਰਿਹਾ ਕੌਣ ਹੈ ਇਹਦੇ ਲਈ ਜ਼ਿੰਮੇਵਾਰ ਜਲਿਆਂਵਾਲਾ ਬਾਗ ਦੇ ਅੰਦਰ ਜਨਰਲ ਡਾਇਰ ਦੀਆਂ ਗੋਲੀਆਂ ਖਾਂਦੇ ਹੋਏ ਸ਼ਹੀਦੇ ਆਦਮ ਉਧਮ ਸਿੰਘ ਕਹਿੰਦੇ ਸੀ ਮਾਂ ਗੋਲੀ ਸੀਨੇ ਤੇ ਖਾਵਾਂਗੇ ਭਾਰਤ ਮਾਤਾ ਨੂੰ ਆਜ਼ਾਦ ਕਰਾਵਾਂਗੇ ਕਹਿੰਦੇ ਸੀ ਜਾਂ ਨਹੀਂ ਕਹਿੰਦੇ ਸੀ ਪਰ ਸ਼ਹਾਦਤ ਦਾ ਜਾਮ ਕਹਿੰਦੇ ਸੀ ਅਸੀਂ ਪੋਲੀਟੀਸ਼ੀਅਨ ਕੀ ਕਹਿੰਦੇ ਹਾਂ ਮਾਂ ਗੋਲੀ ਸੀਨੇ ਤੇ ਨਹੀਂ ਖਾਵਾਂਗੇ ਇਸ ਭਾਰਤ ਮਾਂ ਨੂੰ ਨੋਚ ਨੋਚ ਕੇ ਖਾਵਾਂਗੇ ਔਰ ਅਸੀਂ ਆਪਣੀ ਤਦਰ ਦੀ ਭੁੱਖ ਦੀ ਖਾਤਰ ਅਸੀਂ ਆਉਣ ਵਾਲੀ ਜਨਰੇਸ਼ਨ ਨੂੰ ਤਬਾਹ ਕਰਾਂਗੇ ਇਹ ਅਸੀਂ ਅੱਜ ਦੇ ਪੋਲੀਟੀਸ਼ੀਅਨ ਹਾਂ ਅਸੀਂ ਕਰਦੇ ਕੀ ਹਾਂ ਅਸੀਂ ਰੋਜ਼ ਡਰਾਮੇ ਕਰਦੇ ਹਾਂ ਮੈਂ ਇੱਕ ਛੋਟੀ ਜਿਹੀ ਗੱਲ ਕਰਦਾ ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਹੋਇਆ ਪੰਜਾਬ ਦੇ ਅੰਦਰ ਜੀ ਲੱਖਾਂ ਲੋਕ ਇਕੱਠੇ ਹੋਏ ਗੁਰੂ ਗ੍ਰੰਥ ਸਾਹਿਬ ਮਤਲਬ ਸਾਡਾ ਗੁਰੂ ਗੁਰੂ ਮਹਾਰਾਜ ਤੋਂ ਬਾਅਦ ਸਾਡੇ ਗੁਰੂ ਕੀ ਹੋਇਆ ਛੋਟੀ ਜਿਹੀ ਗੱਲ ਕਰਦਾ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਦਾ ਮੈਂ ਉਹਦੇ ਕੋਲ ਖਿਲਾਫ਼ ਨਹੀਂ ਹਾਂ ਮੈਂ ਛੋਟੀ ਹਾਂ ਮੈਂ ਅਸੀਂ ਵੀ ਤੁਹਾਡੇ ਵਾਂਗੂ ਰਿਸਰਚ ਕਰਦੇ ਹਾਂ ਅਸੀਂ ਉੱਥੇ ਸੰਘਰਸ਼ ਕੀਤਾ ਵੀ ਗੁਰੂ ਗ੍ਰੰਥ ਸਾਹਿਬ ਦਾ ਜਿਹੜਾ ਅਪਮਾਨ ਹੋਇਆ ਇਹਦੀ ਸਜ਼ਾ ਦਿਓ ਮੁੜ ਕੇ ਤੁਸੀਂ ਜਦੋਂ ਸੰਘਰਸ਼ ਕੀਤਾ ਤੇ ਰਹਿਣ ਵਾਲਾ ਸੀਗਾ ਕਪੂਰਥਲੇ ਤੋਂ ਤੇ ਚੁੱਕ ਕੇ ਚਲਾ ਗਿਆ ਬਠਿੰਡੇ ਦੇ ਅੰਦਰ ਇਲੈਕਸ਼ਨ ਲੜਨ ਵਾਸਤੇ ਬਈ ਹੁਣ ਗੁਰੂ ਗ੍ਰੰਥ ਸਾਹਿਬ ਦੇ ਨਾਂ ਦੇ ਉੱਤੇ ਹੀ ਮੈਨੂੰ ਵੋਟਾਂ ਮਿਲ ਜਾਣਗੀਆਂ ਗੁਰੂ ਮਹਾਰਾਜ ਨੇ ਕੀ ਕਿਰਪਾ ਕੀਤੀ ਜ਼ਮਾਨਤੀ ਜ਼ਬਤ ਕਰਾਤੀ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੇ ਨਾਂ ਨੂੰ ਵੇਚੀ ਜਾਂਦੇ ਹਾਂ ਤੇ ਲੋਕਾਂ ਨੂੰ ਸਮਝ ਨਹੀਂ ਆਉਂਦੀ
ਉਹ ਮੈਂ ਉਹਨਾਂ ਧਰਮ ਦੇ ਠੇਕੇਦਾਰਾਂ ਨੂੰ ਭਰਾਵਾਂ ਨੂੰ ਕਹਿਣਾ ਚਾਹੁੰਦਾ ਵੀ ਭਲੇ ਮਾਨਸੋ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਰਾਜਨੀਤੀ ਤਨਾਣਾ ਕਰੀਏ, ਜਿਹੜਾ ਪਾਪੀ ਉਹਨੂੰ ਸਜ਼ਾ ਦਈਏ, ਪਰ ਉਹਦੇ ਨਾਂ ਤੇ ਸੰਘਰਸ਼ ਕਰਕੇ ਸਟੇਜਾਂ ਲਾ ਕੇ ਤੇ ਖੱਟੀਆਂ ਬੰਨ ਕੇ ਪੱਗਾਂ ਤੇ ਹਿੰਦੁਸਤਾਨ ਦੀ ਦੁਨੀਆਂ ਦੀ ਬੈਠੀ ਸਿੱਖ ਸੰਗਤ ਨੂੰ ਬੇਵਕੂਫ ਕਰਾਈਏ। ਜੇ ਤੁਸੀਂ ਸੰਘਰਸ਼ ਕਰਨਾ ਸੀ ਤੇ ਇਲੈਕਸ਼ਨ ਕਿਉਂ ਲੜਿਆ? ਇਲੈਕਸ਼ਨ ਤੁਸੀਂ ਇਸ ਕਰਕੇ ਲੜਿਆ ਕਿ ਉਹ ਮਾਲਵੇ ਦੀ ਜਗ੍ਹਾ ਸੀ, ਉੱਥੋਂ ਅਸੀਂ ਸੰਘਰਸ਼ ਕੀਤਾ, ਇੱਥੋਂ ਦੇ ਲੋਕ ਸਾਡੇ ਨਾਲ ਨੇ। ਆਹੀ ਹੈ, ਇੱਕ ਆਇਆ ਇੱਕ ਚਲਾ ਗਿਆ, 5 ਸਾਲ ਇੱਕ ਨੇ ਰਾਜ ਕੀਤਾ, 5 ਸਾਲ ਦੂਜੇ ਨੇ ਕੀਤਾ, ਪਹਿਲਾਂ ਉਹ ਬੇਵਕੂਫ ਬਣਾ ਕੇ ਫਿਰ ਉਹ ਬੇਵਕੂਫ ਬਣਾ ਕੀਤਾ ਕੀ ਕੀਤਾ ਕੀ? ਮੈਂ ਮੇਰਾ ਸਵਾਲ ਹੈ, ਮੈਂ ਤਾਂ ਇਹਨਾਂ ਚੀਜ਼ਾਂ ਤੋਂ ਨਿਕਲ ਚੁੱਕਿਆ। ਮੈਨੂੰ ਮੈਂ ਜਿਹੜਾ ਬੋਲਦਾ ਸੱਚ ਬੋਲਦਾ, ਮੈਨੂੰ ਪਤਾ ਵੀ ਇੱਥੇ ਕਈ ਪੋਲੀਟੀਕਲ ਪਾਰਟੀਆਂ ਦੇ ਗਰੁੱਪ ਬਣੇ ਨੇ, ਆ ਹੁਣ ਮੈਂ ਬੋਲਦਾ ਪਿਆ ਸ਼ੁਰੂ ਕਰ ਦੇਣਗੇ ਗਾਲਾਂ ਕੱਢਣੀਆਂ ਅਮਨ ਦੀਆਂ। ਉਹਦੇ ਕੋਈ ਸ਼ਰਮ ਕਰ ਲਈਏ ਆਪਾਂ ਯਾਰ, ਆਮ ਆਦਮੀ ਕਵੇ ਸਾਨੂੰ ਕੋਈ ਕਵੇ, ਇਹਨਾਂ ਨੇ ਗਰੁੱਪ ਬਣਾ ਲਏ। ਮੀਡੀਆ ਦੇ ਉੱਤੇ ਵੀ ਇਹ ਵੀ ਇੱਕ ਟੈਰਰਿਜ਼ਮ ਦਾ, ਇਹਦਾ ਵੀ ਇਹਨੂੰ ਵੀ ਕਿਤੇ ਨਕਾਬ ਕਰਾਂਗੇ, ਖੋਲਾਂਗੇ ਵੀ ਕਿਹੜੀ ਕਿਹੜੀ ਪੋਲੀਟੀਕਲ ਪਾਰਟੀਆਂ ਨੇ ਕਰਕੇ ਲੋਕਾਂ ਨੂੰ ਪੰਜਾਬੀਅਤ ਨੂੰ ਤਬਾਹ ਕਰਦੇ ਆ, ਪੰਜਾਬੀਅਤ ਦਾ ਨੁਕਸਾਨ ਕਰਦੇ ਮਾੜੇ ਸ਼ਬਦ। ਇਸ ਕਰਕੇ ਮੈਂ ਤੁਹਾਨੂੰ ਬਿਲਕੁਲ ਬਿਲਕੁਲ ਸਰ ਤੁਸੀਂ ਕਰੋ ਕਰੋ ਆਪਣੀ ਗੱਲ। ਨਹੀਂ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਪੋਲੀਟਿਕਸ ਅਗਰ ਚੰਗੀ ਹੋਵੇ, ਪੋਲੀਟਿਕਸ ਇਹ ਮਕਸਦ ਹੋਵੇ, ਨਾ ਕਿਸੇ ਨਾਲ ਲੜਾਈ ਨਾ ਕਿਸੇ ਨਾਲ ਝਗੜਾ। ਪੰਜਾਬ ਦੇ ਬੜੇ ਸੋਹਣੇ ਪੋਲੀਟੀਸ਼ੀਅਨ ਰਹੇ, ਸਾਡੇ ਅੰਮ੍ਰਿਤਸਰ 'ਚ ਸਰਦਾਰ ਕਿਰਪਾਲ ਸਿੰਘ ਜੀ ਪੋਲੀਟੀਸ਼ੀਅਨ ਸੀ ਜੀ, ਸਾਡੇ ਕਈ ਹੋਰ ਇਹੋ ਜਿਹੇ ਬੜੇ ਬੜੇ ਵਧੀਆ ਲੀਡਰ ਸੀ ਕਾਂਗਰਸ ਦੇ, ਸੰਤੋਖ ਸਿੰਘ ਰੰਧਾਵਾ ਜੀ ਬੜੇ ਅੱਛੇ ਲੀਡਰ ਸੀ, ਸਾਫ਼ ਸੁਥਰੇ ਦਾਮਨ ਸੀ। ਅੰਮ੍ਰਿਤਸਰ 'ਚ ਸਤਪਾਲ ਡਾਂਗ ਸੀ, ਬੜੇ ਸਾਫ਼ ਸੁਥਰੇ, ਅਲੱਗ ਅਲੱਗ ਪੋਲੀਟੀਕਲ ਪਾਰਟੀਆਂ ਦੀ ਗੱਲਾਂ ਕਰਦਾ, ਪਰ ਅੱਜ ਕੀ ਲੀਡਰਸ਼ਿਪ ਦੀ ਕੀ ਕੁਆਲਿਟੀ ਹੈ ਮੈਨੂੰ ਦੱਸੋ? ਵੱਡੇ ਵੱਡੇ ਹੋਰਡਿੰਗ ਲਗਾਓ, ਗੈਸ ਪਾਓ, ਰੁਮਾਲ ਕੱਢੋ, ਪੋਸਟਰ ਲਾ ਦਿਓ, ਹਰਿਮੰਦਰ ਸਾਹਿਬ ਜਾਣਾ, ਦੁਰਗਿਆਣਾ ਮੰਦਿਰ ਜਾਣਾ, ਮੱਛੇ 'ਚ ਜਾਣਾ, ਪਹਿਲਾਂ ਇਹਨਾਂ ਦੇ ਦਰਸ਼ਨ ਕਰੋ ਫਿਰ ਉੱਥੇ ਜਾਓ। ਆਹ ਸਾਡਾ ਕਰੈਕਟਰ, ਉਹ ਕੁਝ ਉੱਥੇ ਸਲੋਗਨ ਹੀ ਲਿਖ ਦਿਓ, ਕੋਈ ਗੁਰੂ ਮਹਾਰਾਜ ਦੇ 4 ਵਾਕ ਹੀ ਲਿਖ ਦਿਓ, ਅਵਾ ਲੱਲਾ ਨੂਰ ਪਾਇਆ ਕੁਦਰਤ ਦੇ ਸਭ ਬੰਦੇ, ਕੁਝ ਇਹੋ ਜਿਹੀਆਂ ਚੀਜ਼ਾਂ ਲਿਖ ਦਿਓ ਕਿਤੇ ਨਜ਼ਰ ਆਉਂਦਾ ਤੁਹਾਨੂੰ, ਕਿਤੇ ਭਾਈਚਾਰੇ ਦੀ ਗੱਲ ਆਉਂਦੀ ਹੈ। ਬਿਲਕੁਲ ਗੁਰੂ ਮਹਾਰਾਜ ਦੇ ਸੱਚੇ ਸੰਦੇਸ਼ ਹੀ ਲਿਖ ਦਿਓ, ਗੁਰੂ ਮਹਾਰਾਜ ਦੇ ਇੰਨੇ ਪ੍ਰਵਚਨ ਨੇ, ਗੁਰੂ ਮਹਾਰਾਜ ਦੇ ਸੱਚੇ ਪਾਤਸ਼ਾਹ ਦੇ ਗੁਰੂ ਗ੍ਰੰਥ ਸਾਹਿਬ ਦੇ ਐਡੇ ਸੋਹਣੇ ਸੋਹਣੇ ਪ੍ਰਵਚਨ ਨੇ, ਕੋਈ 4 ਸ਼ਬਦ ਹੀ ਲਿਖ ਦਿਓ, ਲੋਕਾਂ ਨੂੰ ਸਿੱਖਿਆ ਮਿਲੇ, ਦੱਸੋ ਕਿੱਥੇ ਹੈ? ਅਸੀਂ ਤਾਂ ਆਪ ਹੀ ਚੌਧਰ ਦੀ ਭੁੱਖ ਦੇ ਵਿੱਚ ਅਸੀਂ ਕਿੱਥੇ ਦੇ ਕਿੱਥੇ ਪਹੁੰਚ ਗਏ। ਜਿੱਦਣ ਸਾਡੇ ਪੋਲੀਟੀਸ਼ੀਅਨਾਂ ਦੀ ਚੌਧਰ ਦੀ ਭੁੱਖ ਖਤਮ ਹੋ ਗਈ, ਉਦਣ ਹੀ ਦੇਸ਼ ਬਚ ਸਕਦਾ। ਅੱਜ ਕੀ ਹੈ? ਅੱਜ ਅਸੀਂ ਰਾਜਨੀਤਿਕ ਗੁਲਾਮੀ 'ਚ ਜੀਨੇ ਹਾਂ। ਕਿਸੇ ਸਟੇਟ ਦਾ ਕੋਈ ਚੀਫ ਮਿਨਿਸਟਰ ਹੋਵੇ, ਕਿਸੇ ਸਟੇਟ ਦਾ ਲੈ ਲਓ, ਉਹ ਚਾਹਵੇ ਕਿ ਇਹਨੂੰ ਮੈਂ ਸ਼ਾਮ ਤੱਕ ਠੋਕਣਾ, ਉਹ ਸ਼ਾਮ ਨੂੰ ਬੰਦਾ ਅੰਦਰ ਹੋਏਗਾ ਜੇਲ੍ਹ 'ਚ। ਇਹ ਜਿਹੜੇ ਪ੍ਰਸ਼ਾਸਨ ਨੂੰ ਆਪਾਂ ਕਹਿੰਦੇ, ਕੋਈ ਪ੍ਰਸ਼ਾਸਨ ਨਹੀਂ ਹੁਣ, ਨਾ IPS ਰਿਹਾ, ਨਾ ਕੋਈ IAS ਰਿਹਾ, ਹੁਣ ਤਾਂ ਅਸੀਂ ਜਿਹੜੇ ਸੱਤਾ 'ਚ ਬੈਠੇ ਅੱਜ ਰਾਜਨੀਤਿਕ ਲੋਕ ਨੇ ਉਹਨਾਂ ਦੇ ਗੁਲਾਮ ਆ, ਕੱਲ੍ਹ ਨੂੰ ਦੂਸਰੇ ਆ ਜਾਣਗੇ ਉਹਨਾਂ ਨੂੰ ਗੁਲਾਮ ਆ। ਅੱਜ ਕੱਲ੍ਹ ਤਾਂ ਪੋਲੀਟੀਕਲ ਮਰਡਰ ਵੀ ਕਰਾਉਣਾ ਹੋਵੇ ਤੇ ਅਫਸਰਾਂ ਤੋਂ ਕਰਾ ਦੇਣਗੇ ਵੀ ਯਾਰ ਮਾਰ ਦਿਓ, ਉਹ ਕਹਿਣਗੇ ਜੀ ਮੈਂ ਅੱਤਵਾਦੀ ਮਾਰ ਗਏ, ਨਾ ਮਤਵਾਦੀ। ਇਹ ਜਿਹੜਾ ਨਾ ਬੜਾ ਰਾਜਨੀਤਿਕ ਢਾਂਚਾ ਜਿੰਨੀ ਦੇਰ ਤੱਕ ਠੀਕ ਨਹੀਂ ਹੋਵੇਗਾ, ਬਿਲਕੁਲ ਅਸੀਂ ਦੁਨੀਆਂ ਨੂੰ ਨਹੀਂ ਬਚਾ ਸਕਦੇ। ਇਹ ਹਿੰਦੁਸਤਾਨ 'ਚ ਨਹੀਂ, ਇਹ ਦੁਨੀਆਂ ਦੀ ਗੱਲ ਕਰਦਾ। ਇਸ ਵਕਤ ਤੁਸੀਂ ਗਲਤ ਲੋਕਾਂ 'ਚ ਤਾਂ ਗੱਲ ਕੀਤੀ ਕਿ ਸਿਆਸਤ ਦੇ ਵਿੱਚ ਬੜੀਆ ਗਲਤ ਨੇਤਾਵਾਂ ਦੀ ਐਂਟਰੀ ਹੈ, ਪਰ ਕੀ ਤੁਹਾਡੀ ਨਜ਼ਰ ਦੇ ਵਿੱਚ ਕੋਈ ਚੰਗਾ ਨੇਤਾ ਵੀ ਹੈ? ਜੇਕਰ ਆਪਾਂ ਸਪੈਸ਼ਲੀ ਪੰਜਾਬ ਦੀ ਗੱਲ ਕਰੀਏ, ਗਲਤ ਨੂੰ ਅਗਰ ਆਪਾਂ ਮੂੰਹ 'ਤੇ ਗਲਤ ਨਹੀਂ ਵੀ ਕਹਿਣਾ, ਕਿ ਤੁਸੀਂ ਚੰਗਿਆਂ ਨੂੰ ਤਾਂ ਐਪਰੀਸ਼ੀਏਟ ਕਰ ਸਕਦੇ ਹੋ ਪੰਜਾਬ 'ਚ, ਇਸ ਵਕਤ ਤੁਹਾਨੂੰ ਕੋਈ ਨੇਤਾ ਲੱਗਦਾ ਕਿ ਜਿਹਨੂੰ ਤੁਸੀਂ ਪਸੰਦ ਕਰਦੇ ਹੋ ਕਿ ਵਾਕਈ ਹਾਂ ਇਹ ਬੜਾ ਚੰਗਾ ਕੰਮ ਕਰ ਰਿਹਾ ਸ਼ਾਨਦਾਰ? ਦੇਖੋ ਮੈਂ ਤਾਂ ਪੰਜਾਬ ਦੇ ਵਿੱਚ ਕਈ ਵਾਰੀ ਕਹਿੰਦੇ ਤੂੰ ਪੋਲੀਟਿਕਸ ਛੱਡਤੀ, ਪੋਲੀਟਿਕਸ ਤਾਂ ਮੈਂ ਜ਼ਿੰਦਗੀ 'ਚ ਕੀਤੀ, ਮੈਂ ਤਾਂ ਮਾਨਵਤਾ ਦੀ ਰੱਖਿਆ ਲਈ ਕੰਮ ਕੀਤਾ, ਜਦੋਂ ਸਹੀ ਹੋ ਗਿਆ ਮੈਂ ਛੱਡ ਕੇ ਚਲਾ ਗਿਆ। ਬਚਪਨ ਤੋਂ ਨਹੀਂ ਕੀਤੀ, ਕੀ ਮੈਂ ਕਾਂਗਰਸ 'ਚ? ਮੈਂ ਬਚਪਨ ਤੋਂ ਨਹੀਂ ਕੀਤੀ, ਪਰ ਮੈਂ ਇੱਕ ਗੱਲ ਦੱਸਾਂ ਜੀ, ਉਹ ਪੁਰਾਣੇ ਲੀਡਰ ਹੁਣ ਹੈ ਨਹੀਂ। ਜੇ ਆਪਾਂ ਪੰਜਾਬ ਦੀ ਗੱਲ ਕਰੀਏ, ਕੋਈ ਸੰਘਰਸ਼ ਕਰਨ ਵਾਲੇ, ਕੋਈ ਕਿਸੇ ਦੁਸ਼ਮਣ ਨੂੰ ਵੀ ਚੰਗਾ ਕਹਿਣ ਵਾਲੇ, ਉਹ ਲੋਕ ਹੁਣ ਹੈ ਨਹੀਂ। ਮੈਂ ਕਿਹੜਾ ਨਾਂ ਲਵਾਂ, ਜਿਹੜੇ ਹੈ ਸੀ ਉਹ ਦੁਨੀਆਂ ਤੋਂ ਚਲੇ ਗਏ। ਸਰਦਾਰ ਸੰਤੋਖ ਸਿੰਘ ਰੰਧਾਵਾ ਸੀ, ਚਿੱਟੀ ਪਗੜੀ ਸੀ, ਖੱਦਰ ਦਾ ਕੁੜਤਾ ਪਜਾਮਾ ਸੀ, ਇੰਨਾ ਜਿਹਾ ਵੀ ਦਾਗ ਨਹੀਂ ਸੀ। ਲੁਧਿਆਣੇ ਦੇ ਅੰਦਰ ਇੱਕ ਸਰਦਾਰੀ ਲਾਲ ਕਪੂਰ ਸੀ, ਖੱਦਰ ਸੀ, ਇੰਨਾ ਜਿਹਾ ਵੀ ਦਾਗ ਨਹੀਂ ਸੀ। ਮੈਂ ਇੱਕ ਇੰਟਰਵਿਊ ਦਿੱਤੀ ਸੀ ਮੂਵਰ ਐਂਡ ਸ਼ੇਖਰ ਸੁਮਨ ਨੂੰ, ਉਹਨੇ ਮੈਨੂੰ ਇੱਕ ਸਵਾਲ ਪੁੱਛਿਆ, ਇਹ ਹੋ ਗਏ ਕੋਈ ਇਹਨੂੰ 15-20 ਸਾਲ, 15 ਸਾਲ ਹੋ ਗਏ ਜੀ, ਕਿ ਤੁਸੀਂ ਖੱਦਰ ਕਿਉਂ ਨਹੀਂ ਪਾਇਆ, ਤੁਸੀਂ ਇੱਦਾਂ ਦੇ ਕੱਪੜੇ ਪਾਏ ਹੈ ਤੇ ਤੁਸੀਂ ਤਾਂ ਕਾਂਗਰਸੀ ਹੋ। ਮੈਂ ਕਿਹਾ ਮੈਂ ਖੱਦਰ ਪਾਇਆ ਕਰਦਾ ਸੀ ਜੀ, ਪਰ ਇਹ ਖੱਦਰ ਜਿਹੜਾ ਹੈ, ਖੱਦਰ ਨੇ ਸਾਨੂੰ ਆਜ਼ਾਦੀ ਲੈ ਕੇ ਦਿੱਤੀ ਸੀ। ਜਲ੍ਹਿਆਂਵਾਲਾ ਬਾਗ ਦੇ ਹਿੰਦੂ, ਮੁਸਲਿਮ, ਸਿੱਖ ਇਸਾਈਆਂ ਨੇ ਖੱਦਰ ਪਾ ਕੇ ਆਜ਼ਾਦੀ ਲੈ ਕੇ ਦਿੱਤੀ ਸੀ। ਭਗਤ ਸਿੰਘ ਜੀ, ਸ਼ਹੀਦ ਆਜ਼ਮ ਭਗਤ ਸਿੰਘ ਜੀ ਖੱਦਰ ਪਾਉਂਦੇ ਸੀ, ਊਧਮ ਸਿੰਘ ਜੀ ਖੱਦਰ ਪਾਉਂਦੇ ਸੀ। ਅੱਜ ਮੈਂ ਕਿਹਾ ਖੱਦਰ ਤੇ ਇੰਨੇ ਕੁ ਦਾਗ ਲੱਗ ਗਏ, ਹੁਣ ਖੱਦਰ ਪਾ ਕੇ ਬਾਹਰ ਜਾਂਦੇ ਆ, ਕਹਿੰਦਾ ਚੋਰ ਆ ਗਏ, ਡਾਕੂ ਆ ਗਏ, ਲੁਟੇਰੇ ਆ ਗਏ, ਇਸ ਲਈ ਖੱਦਰ ਪਾਉਣਾ ਛੱਡਤਾ। ਲੁੱਚਾ ਸੌਦਾ ਸੀ, ਕਿੰਨਾ ਵੱਡਾ ਸਾਡੇ ਪੰਜਾਬ ਗੁਰੂ ਮਹਾਰਾਜ ਜੀ ਪ੍ਰਫੁੱਲਤ ਸਿੱਖੀ ਦਾ ਨੁਕਸਾਨ ਕੀਤਾ। ਗੁਰੂ ਮਹਾਰਾਜ ਬਣ ਕੇ ਤੇ ਅੰਮ੍ਰਿਤ ਛਕਾਉਣ ਲੱਗ ਪਿਆ, ਪਾਪੀ ਗੁਨਾਹਗਾਰ ਆਦਮੀ, ਗੁਰੂ ਗ੍ਰੰਥ ਸਾਹਿਬ ਦਾ ਅਪਮਾਨ ਕਰਨ ਵਾਲਾ, ਮੈਂ ਦਾਵੇ ਨਾਲ ਕਹਿੰਦਾ ਉਹੀ ਬੰਦਾ ਹੋ ਸਕਦਾ ਜੀ। ਤੇ ਤੁਸੀਂ ਮੈਨੂੰ ਇਹ ਦੱਸੋ
ਕਿਹੜੀ ਪੋਲੀਟੀਕਲ ਪਾਰਟੀ ਸਾਹਮਣੇ ਆਈ? ਕੋਈ ਆਈ ਹਰਿਆਣੇ ਦੀ ਪੰਜਾਬ ਦੀ ਕੋਈ ਆਈ? ਗੁਰੂ ਮਹਾਰਾਜ ਨੇ ਕਿਰਪਾ ਕੀਤੀ ਕੱਲੇ ਨੂੰ ਸੇਵਾ ਬਖਸ਼ੀ ਤੇ ਇੱਕ ਸੇਵਾ ਬਖਸ਼ੀ ਢੱਡਰੀਆਂ ਵਾਲਾ ਸਾਹਿਬ ਨੂੰ ਜਿਹਨੂੰ ਰੋਜ਼ ਮੰਦੇ ਸ਼ਬਦ ਬੋਲਦੇ ਪ੍ਰਵਚਨਕਾਰੀ ਨੂੰ। ਉਹ ਢੱਡਰੀਆਂ ਵਾਲਾ ਸਾਹਿਬ ਨੇ ਸਿਰਸਾ ਦੇ ਅੰਦਰ ਜਾ ਕੇ ਲੱਖਾਂ ਸੰਗਤਾਂ ਦਾ ਇਕੱਠ ਕਰਕੇ ਪ੍ਰਵਚਨ ਗੁਰੂ ਮਹਾਰਾਜ ਦੇ ਕਰਕੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਸਜਾ ਕੇ ਉੱਥੇ ਚੈਲੰਜ ਕੀਤਾ ਤੇ ਗੁਰੂ ਮਹਾਰਾਜ ਦੀ ਸਿੱਖੀ ਦੇ ਨਾਲ ਲੋਕਾਂ ਨੂੰ ਜੋੜਿਆ ਤੇ ਉਹਦੇ ਪਿੱਛੇ ਬਹਿ ਗਏ। ਇਹ ਇਹ ਸਾਡੀ ਅੱਜ ਦੀ ਇਹ ਅੱਜ ਸਾਡੀ ਸੰਸਕ੍ਰਿਤੀ ਹੈ। ਮੇਰਾ ਢੱਡਰੀਆਂ ਵਾਲੇ ਸਾਹਿਬ ਨਾਲ ਸੰਬੰਧ ਨਹੀਂ ਕੋਈ, ਪਰ ਮੈਨੂੰ ਇਸ ਗੱਲ ਦਾ ਫਿਕਰ ਹੈ ਅਗਰ ਉਸ ਵੇਲੇ ਮੈਂ ਖੜਾ ਹੋਇਆ ਗੁਰੂ ਮਹਾਰਾਜ ਦੀ ਕਿਰਪਾ ਨਾਲ ਤੇ ਦੂਜੇ ਪਾਸੇ ਇੱਕ ਵਧੀਆ ਪ੍ਰਚਾਰਕ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਦਾ ਦਤਾਰ ਸਜੀ ਬਾਰ ਬਾਰ ਦੇਖਣ ਨੂੰ ਦਿਲ ਲੱਗਦਾ। ਜਿਹੜੇ ਚਾਰ ਸਿੰਘ ਉਹਨਾਂ ਦੇ ਨਾਲ ਬੈਠੇ ਹੁੰਦੇ ਨੇ ਐਡੀਆਂ ਦਾੜੀਆਂ ਖੁੱਲੀਆਂ ਬਾਰ ਬਾਰ ਦੇਖਣ ਨੂੰ ਦਿਲ ਲੱਗਦਾ ਇਹ ਉਹਨਾਂ ਦੇ ਗੱਲ ਵੀ ਪੈ ਗਏ। ਤੁਸੀਂ ਕਿੱਥੋਂ ਬਚਾ ਲਓਗੇ ਪੰਜਾਬ ਨੂੰ? ਦੱਸੋ ਮੈਨੂੰ ਕਿੱਥੋਂ ਬਚਾ ਲਓਗੇ ਪੰਜਾਬ ਨੂੰ? ਤੇ ਕੋਈ ਪੰਜਾਬ ਦੀ ਪੋਲੀਟੀਕਲ ਪਾਰਟੀ ਸਾਹਮਣੇ ਨਹੀਂ ਆਉਂਦੀ। ਕਿਉਂ? ਕਿਉਂਕਿ ਉਹਦਾ ਵੋਟ ਬੈਂਕ ਹੈ, ਵੋਟ ਇਹਨਾਂ ਨੂੰ ਪਿਆਰੀ ਹੈ। ਗੁਰੂ ਗੋਬਿੰਦ ਸਿੰਘ ਸੱਚੇ ਪਾਤਸ਼ਾਹ, ਗੁਰੂ ਗ੍ਰੰਥ ਸਾਹਿਬ ਪਿਆਰਾ ਨਹੀਂ? ਅਗਰ ਗੁਰੂ ਗ੍ਰੰਥ ਸਾਹਿਬ ਪਿਆਰਾ ਹੈ ਉਹਦੇ ਤੇ ਵੀ ਆਪਾਂ ਵੋਟ ਦੀ ਰਾਜਨੀਤੀ ਕਰਨੀ ਹੈ, ਆਪਾਂ ਬਠਿੰਡੇ ਤੋਂ ਇਲੈਕਸ਼ਨ ਲੜ ਲੈਣੀ ਹੈ। ਇਹ ਕੀ ਮਜ਼ਾਕ ਹੈ? ਧਰਮ ਦੇ ਉੱਤੇ ਲੈ ਲਓ ਜਾਂ ਪੋਲਿਟਿਕਸ ਦੇ ਉੱਤੇ ਲੈ ਲਓ। ਕੁਝ ਸਮਾਂ ਪਹਿਲਾਂ ਭਾਰਤ ਤੇ ਪਾਕਿਸਤਾਨ ਇੱਕ ਦੂਸਰੇ ਨੂੰ ਅੱਖਾਂ ਦਿਖਾਉਂਦੇ ਸੀ, ਲੇਕਿਨ ਹੁਣ ਇਹੀ ਮਾਮਲਾ ਚਾਈਨਾ ਦੀ ਤਰਫ ਵੀ ਮੁੜ ਚੁੱਕਿਆ। ਪਹਿਲਾਂ ਤੁਹਾਡੀ ਪ੍ਰਤੀਕਿਰਿਆ ਲੈਣੀ ਚਾਹਾਂਗੇ ਕਿ ਆਖਿਰਕਾਰ ਅਜਿਹਾ ਕੀ ਹੋਇਆ ਕਿ ਭਾਰਤ ਤੇ ਜੋ ਚਾਈਨਾ ਦੇ ਰਿਸ਼ਤੇ ਨੇ ਉਹਨਾਂ ਦੇ ਵਿੱਚ ਤਲਖੀ ਆਣੀ ਸ਼ੁਰੂ ਹੋ ਗਈ ਹੈ। ਇੱਕ ਅਮਰੀਕਾ ਦੇ ਵਿੱਚ ਮੈਂ ਦੇਖਿਆ ਕੋਈ ਪੰਜਾਬੀ ਸੀ, ਹਿੰਦੁਸਤਾਨ ਦਾ ਇੱਕ ਵਿਅਕਤੀ ਸੀ ਜੀ, ਉਹਦੀ ਮਾਤਾ ਨੂੰ ਕਰੋਨਾ ਹੋ ਗਿਆ। ਮਾਤਾ ਨੂੰ ਕਰੋਨਾ ਹੋਣ ਤੋਂ ਬਾਅਦ ਸੰਸਕਾਰ ਹੋਇਆ, ਫਿਰ ਉਹਦੀ ਪਤਨੀ ਨੂੰ ਕਰੋਨਾ ਹੋ ਗਿਆ, ਉਹਦਾ ਸੰਸਕਾਰ ਕੀਤਾ ਤੇ ਛੋਟਾ ਬੇਟਾ ਆਪਣੇ ਪਿਤਾ ਨੂੰ ਪੁੱਛਦਾ ਹੈ ਕਿ ਪਿਤਾ ਜੀ ਹੁਣ ਪਹਿਲਾਂ ਤੁਹਾਡੀ ਵਾਰੀ ਆਏਗੀ ਜਾਂ ਮੇਰੀ ਵਾਰੀ ਆਏਗੀ? ਤੁਸੀਂ ਅੰਮ੍ਰਿਤਸਰ ਦੇ ਵਿੱਚ ਦੇਖਿਆ ਹੋਣਾ ਜੀ, ਮਹਾਨ ਪ੍ਰਚਾਰਕ ਗੁਰੂ ਮਹਾਰਾਜ ਦਾ ਸੱਚੇ ਦਿਲ ਤੋਂ ਕੀਰਤਨ ਕਰਨ ਵਾਲੇ ਕਈ ਵਰਸ਼ਾਂ ਤੋਂ 120 ਕੰਟਰੀਆਂ ਤੋਂ ਉੱਤੇ ਚਲੇ ਗਏ। ਜਦੋਂ ਉਹਨਾਂ ਦੀ ਡੈਥ ਹੋਈ ਕਰੋਨਾ ਦੇ ਕਰਕੇ, ਆਖਿਰ ਟਾਈਮ ਦੇ ਪਿੰਡ ਵਾਲੇ ਦੇ ਲੋਕਾਂ ਨੇ ਜਗ੍ਹਾ ਨਹੀਂ ਦਿੱਤੀ। ਤੋ ਮੈਂ ਮੇਰਾ ਇੱਕ ਬਹੁਤ ਵੱਡਾ ਪ੍ਰਸ਼ਨ, ਬੜਾ ਵੱਡਾ ਸਵਾਲ ਹੈ ਕਿ ਪੂਰੀ ਦੁਨੀਆ ਦੇ ਵਿੱਚ ਮਾਨਵਤਾ ਦਾ ਇੱਕ ਤਰ੍ਹਾਂ ਦਾ ਚਾਈਨਾ ਦੀਆਂ ਗਲਤੀਆਂ ਨਾਲ ਇੱਕ ਸਾਇਲੈਂਟ ਟੈਰਰਿਜ਼ਮ ਦੇ ਨਾਲ ਇੰਨੀਆਂ ਮੌਤਾਂ ਹੋ ਗਈਆਂ ਤੇ ਜੇ ਆਵਾਜ਼ ਉਠਾਏ ਤੇ ਹਿੰਦੁਸਤਾਨ ਨੇ ਮਾਨਵਤਾ ਦੀ ਰੱਖਿਆ ਲਈ ਅਮਰੀਕਾ ਦਾ ਹਰ ਘੜੀ ਸਾਥ ਦਿੱਤਾ ਹੈ। ਅਮਰੀਕਾ ਨੇ ਸਾਡਾ ਸਾਥ ਦਿੱਤਾ ਹੈ, ਅਸੀਂ ਉਹਦਾ ਸਾਥ ਦਿੱਤਾ। ਉਹਨੇ ਦਵਾਈਆਂ ਮੰਗੀਆਂ, ਅਸੀਂ ਦਵਾਈਆਂ ਦਿੱਤੀਆਂ। ਅਸੀਂ ਵੈਂਟੀਲੇਟਰ ਮੰਗੇ, ਉਹਨਾਂ ਨੇ ਉਹ ਦਿੱਤੇ ਅਮਰੀਕਾ ਨੇ। ਅਸੀਂ ਮਾਨਵਤਾ ਲਈ ਹਿੰਦੁਸਤਾਨ ਹਮੇਸ਼ਾ ਖੜਾ ਹੋਇਆ, ਅਸੀਂ ਉਹਦੇ ਲਈ ਖੜੇ ਹਿੰਦੁਸਤਾਨ ਹੋਏ ਤੇ ਨੈਚੁਰਲ ਵੀ ਚਾਈਨਾ ਨੂੰ ਉਹਦੀ ਤਕਲੀਫ ਹੋਣੀ ਸੀ। ਹੁਣ ਚਾਈਨਾ ਨੇ ਜਾ ਕੇ ਆਪਣੀਆਂ ਫੌਜਾਂ ਇੱਥੇ ਲਦਾਖ ਦੇ ਕੋਲ ਖੜੀਆਂ ਕਰ ਦਿੱਤੀਆਂ, ਕੁਝ ਹੋਰ ਜਗ੍ਹਾ ਤੇ ਖੜੀਆਂ ਕਰ ਦਿੱਤੀਆਂ, ਨੇਪਾਲ ਵਾਲੇ ਪਾਸੇ ਚੱਲ ਪਿਆ। ਸਵਾਲ ਸੀ ਕਿ ਚਾਈਨਾ ਇੱਕ ਪੋਲੀਟਿਕਸ ਕਰ ਰਿਹਾ, ਬਈ ਸਾਡੇ ਨਾਲ ਚੱਲੋ, ਬਈ ਕਿਸ ਤਰ੍ਹਾਂ ਚੱਲ ਸਕਦੇ ਹਾਂ? ਮਾਨਵਤਾ ਦਾ ਕਤਲੇਆਮ ਪੂਰੀ ਦੁਨੀਆਂ 'ਚ ਹੋਇਆ, ਹਰ ਵਿਅਕਤੀ ਹਰ ਮਜ਼ਹਬ ਦਾ ਵਿਅਕਤੀ ਕਤਲੇਆਮ ਹੋਇਆ ਤੇ ਉਹਦੇ 'ਚ ਚਾਈਨਾ ਨੂੰ ਤਕਲੀਫ ਹੋਣੀ ਸੀ, ਇਹ ਬੜਾ ਵੱਡਾ ਕਾਰਨ। ਸਭ ਤੋਂ ਵਧੀਆ ਤੇ ਸਭ ਤੋਂ ਸ਼ਾਂਤ ਪੜੋਸੀ ਸੀ ਭਾਰਤ ਦਾ ਨੇਪਾਲ, ਹੁਣ ਆਖਿਰਕਾਰ ਪਿਛਲੇ ਇੱਕ ਮਹੀਨੇ 'ਚ ਇਹੋ ਜਿਹੇ ਕੀ ਸਰਕਮਸਟਾਂਸਿਸ ਚੇਂਜ ਹੋਏ ਕਿ ਹੁਣ ਨੇਪਾਲ ਵੀ ਅੱਖ ਦਿਖਾਉਣਾ ਸ਼ੁਰੂ ਕਰ ਰਿਹਾ? ਸਵਾਲ ਸਭ ਤੋਂ ਵੱਡਾ ਹੈ ਕਿ ਇਸ ਵੇਲੇ ਸਾਰੀ ਉਜੜੀ ਉਹਦੇ ਪਿੱਛੇ ਸਾਜਿਸ਼ ਹੈ, ਚਾਈਨਾ ISI ਇਹ ਸਾਜਿਸ਼ ਹੈ ਸਾਰੇ ਪਾਸੇ। ਇਸ ਟਾਈਮ ਤੇ ਪਤਾ ਵੀ ਭਾਰਤ ਇੱਕ ਕਰੋਨਾ ਦੇ ਅੰਦਰ ਲੱਗਾ ਹੋਇਆ, ਇਹਨੂੰ ਡਿਸਟਰਬ ਕਰ ਲਈਏ, ਇਸ ਵੇਲੇ ਆਪਣੇ ਮਸਲਿਆਂ ਨੂੰ ਹੱਲ ਕਰੀਏ, ਪਰ ਉਹਦੀਆਂ ਇਹ ਜਿਹੜੀਆਂ ਉਮੀਦਾਂ ਨੇ ਕਦੇ ਪੂਰੀਆਂ ਨਹੀਂ ਹੋ ਸਕਦੀਆਂ। ਸਾਡੀ ਸੈਨਾ, ਸਾਡੀ ਸੁਰੱਖਿਆ ਏਜੰਸੀਆਂ ਪੂਰੀਆਂ ਸਰਹੱਦਾਂ ਤੇ ਤਿਆਰ ਖੜੀਆਂ। ਤੁਸੀਂ ਦੇਖਿਆ ਹੋਣਾ ਕਸ਼ਮੀਰ ਦੇ ਅੰਦਰ ਉਹਨਾਂ ਨੇ ਵਾਰ ਕੀਤਾ, ਸਾਡੇ ਜਵਾਨਾਂ ਨੂੰ ਸ਼ਹੀਦ ਕੀਤਾ, ਅਸੀਂ 2 ਦਿਨ ਦੇ ਅੰਦਰ ਅੰਦਰ ਉਹਨਾਂ ਨੂੰ ਠੋਕਿਆ, 2 ਦਿਨ ਦੇ ਅੰਦਰ ਅੰਦਰ। ਅਸੀਂ ਪਹਿਲ ਨਹੀਂ ਕਰਦੇ। ਤੁਸੀਂ ਮੈਨੂੰ ਪੁੱਛਣਾ ਚਾਹੁੰਦਾ ਕਿ ਹਿੰਦੁਸਤਾਨ ਨੇ ਕਦੀ ਪਾਕਿਸਤਾਨ ਦੇ ਕੋਲ ਜਾ ਕੇ ਸ਼ਰਾਰਤ ਕੀਤੀ, ਕੋਈ ਬੰਬ ਬਲਾਸਟ ਕਰਾਇਆ, ਬੇਗੁਨਾਹਾਂ ਦੇ ਕਤਲੇਆਮ ਕਰਾਏ? ਪਾਕਿਸਤਾਨ 'ਚ ਰਹਿਣ ਵਾਲਾ ਹਰ ਵਿਅਕਤੀ, ਚਾਹੇ ਉਹ ਕਿਸੇ ਮਜ਼ਹਬ ਧਰਮ ਨਾਲ ਹੈ, ਭੈਣ ਹੈ, ਭਰਾ, ਸੜਕ 'ਤੇ ਜਾਂਦਾ, ਜਿਹੜਾ ਰਾਜਨੀਤੀ ISI ਨਾਲ ਸੰਬੰਧ ਨਹੀਂ, ਸਾਡੇ ਉਹਦੀ ਕੀ ਲੜਾਈ ਹੈ? ਅਸੀਂ ਕਿਉਂ ਕਤਲੇਆਮ ਕਰੀਏ ਤਾਂ ਪਾਕਿਸਤਾਨ ਕਰਦਾ? ਤੋ ਇਹ ਪਾਕਿਸਤਾਨ ਹੋਵੇ, ਚਾਈਨਾ ਹੋਵੇ, ਸਭ ਨੂੰ ਇਹ ਬੜੀ ਵੱਡੀ ਗਲਤ ਫਹਿਮੀ ਵੀ ਇਸ ਵੇਲੇ ਅਸੀਂ ਡਿਸਟਰਬ ਹਾਂ ਔਰ ਇਹਨਾਂ ਨੂੰ ਹੋਰ ਤੰਗ ਕਰੀਏ ਔਰ ਆਪਣੇ ਮੁੱਦਿਆਂ ਦੇ ਉੱਤੇ ਅਸੀਂ ਆਈਏ, ਉਹ ਉਹਨਾਂ ਦੇ ਸੁਪਨੇ ਕਦੀ ਪੂਰੇ ਨਹੀਂ ਹੋਣਗੇ। ਜੋ ਦੇਸ਼ ਦੇ ਵਿੱਚ ਮਹਾਮਾਰੀ ਫੈਲੀ ਹੋਈ ਹੈ, ਪੂਰੇ ਵਰਲਡ ਦੇ ਵਿੱਚ ਹੀ ਫੈਲੀ ਹੋਈ ਕਰੋਨਾ ਵਾਇਰਸ, ਉਹਦੇ ਰਿਗਾਰਡਿੰਗ ਇੱਕ ਸਵਾਲ,
लगातार जो प्रवासी मजदूर ने ना वो ट्रैवल कर रहे ने पैदल पैदल तुर के जा रहे ने आपो अपने सूबे नू कई कई हज़ार किलोमीटर थोड़ी नज़र दे वेच उन्हां दा दोषी कौन है कि उन्होंने बेसिक सहूलत भी नहीं मिल सकी है। नंबर एक सब तो पहला तो उन्होंने अपने घर के नज़दीक काम नहीं है। नंबर दो जेकर अपने घर तो दूर मजबूरी दे वेच काम करते हैं तो जेकर हुण इह जी समस्या आई तो कोई सरकार उन्हां दी सुध नहीं लै रही। पैदल तुर के दो दो हज़ार किलोमीटर जा रहे हैं जिदे वेच बच्चे भी ने। एक गल मैं तुहानू पहला भी कह चुका यह जिहड़ी करोना की महामारी आई है कई चीज़ा निकल के सामने आई है। पापुलेशन का मुद्दा सामने आया भी इन्नी पापुलेशन है पापुलेशन से कंट्रोल हों हालत ना होंगी। पोल्यूशन से बड़ा वड्डा कंट्रोल आया इन्हों दिनों के दिनों जिहड़ा मई का महीना चल रहा है ठंडिया हवावां चलन डईयां ने कोई पोल्यूशन नहीं हजे तक हजे कि लोगों का आम जान शुरू हो गया। जिन्हां मजदूर भरावां ने हिंदुस्तान खड़ा किया आजादी तो बाद बिल्डिंगा एवं तो बनिया नहीं असी तो बनाइया नहीं साढ़े बजुर्गों ने तो बनाइया नहीं बनाई तो मजदूर भरावान ने है। जे इंडस्ट्री चलती है कोई पैसे लाता मजदूर ना काम करेगा इंडस्ट्री कितों चलेगी। हूँ मजदूर तो चले गया आपने बिल्कुल हाँ मजदूर तो चले गए अपने घर हूँ। मैं किसी दोस्त को पूछा भी किवें करोगे फैक्ट्री का कहना 3000 साढ़े मजदूर भरा सी हूँ साढ़े को 200 रह गया 200 किवें काम करनगे करोड़ों दी मशीनां ने। असी इन्हां चीज़ां नूं कदी सोचिया नहीं असी इन्हां नूं हमेशा सोचिया ये तो गरीब जिहा तबका है ये बिहार के लोग ने यूपी के लोग ने यह तो गरीब जिहा तबका इन्हां नूं पुछण दी की लोड़ है। चलता रहा चलता अज जाके अहसास होया कि असी किड्डा वड्डा पाप कीता जिन्हां तों असी हिंदुस्तान खड़ा कराया। अज मुश्किल दी घड़ी दे विच एक छोटी जी लड़की अपने बाप नूं साडे लोकां च संस्कृति नहीं बिल्कुल ਸਾਡੇ ਸਿੱਖ ਸਮਾਜ ਤੇ ਸੰਸਕ੍ਰਿਤੀ ਉਹਨਾਂ ਦੀ ਹੈ ਜਿਹੜੇ ਗੁਰੂ ਦੇ ਲਾਲ ਦੁਨੀਆ ਦੇ ਵਿੱਚ ਇਹਨਾਂ ਦਿਨਾਂ ਦੇ ਵਿੱਚ ਕੈਨੇਡਾ ਅਮਰੀਕਾ ਯੂਕੇ ਦੇ ਵਿੱਚ ਲੰਗਰ ਲਾ ਰਹੇ ਲੰਗਰ ਪੰਜਾਬ 'ਚ ਲੱਗ ਰਿਹਾ ਲੰਗਰ ਦਿੱਲੀ 'ਚ ਲੰਗਰ ਲੱਗ ਰਿਹਾ ਪਰ ਉਹ ਇੱਕ ਲੜਕੀ 1200 ਕਿਲੋਮੀਟਰ ਸਫ਼ਰ ਕਰਕੇ ਲੈ ਕੇ ਜਾਂਦੀ ਆਪਣੇ ਬਾਪ ਨੂੰ ਇਹ ਸਾਡੀ ਇਨਸਾਨੀਅਤ ਹੈ। ਔਰ ਦੂਜੇ ਪਾਸੇ ਡੈਡ ਬੋਡੀ ਨੂੰ ਬਿਹਾਰ ਦੇ ਵਿੱਚ ਕੁੱਤੇ ਖਾ ਰਹੇ ਨੇ ਇਹ ਸਾਡੇ ਦਿਲੋਂ ਹਿੰਦੁਸਤਾਨ ਦੀ ਹਾਲਤ ਹੈ। ਕਿਤੇ ਨਾ ਕਿਤੇ ਸਾਡੇ ਪੋਲੀਟੀਸ਼ੀਅਨਾਂ 'ਚ ਕਮੀਆਂ ਰਹਿ ਗਈਆਂ ਕਿਉਂ ਕਹਣਾ ਮੈਂ ਤਾਂ ਫਲਾਣਾ ਮੰਤਰੀ ਮੈਂ ਤਾਂ ਫਲਾਣਾ ਵਾਹ ਮੰਤਰੀ ਸਰ ਗੱਲ ਤਾਂ ਹੋਈ ਵਾਹ ਸੈਂਟਰ ਸਰਕਾਰ ਕਹਿੰਦੀ ਹੈ ਕਿ ਰਾਜ ਸਰਕਾਰ ਦੀ ਜ਼ਿੰਮੇਵਾਰੀ ਹੈ ਤੇ ਰਾਜ ਸਰਕਾਰ ਕਹਿੰਦੀ ਵੀ ਸੈਂਟਰ ਸਰਕਾਰ ਦੀ ਜ਼ਿੰਮੇਵਾਰੀ ਹੈ ਇੱਕ ਦੂਜੇ ਤੇ ਜ਼ਿੰਮੇਵਾਰੀਆਂ ਸਿੜਦੇ ਸਾਰੇ ਗੈਰ ਜ਼ਿੰਮੇਵਾਰ ਹੋ ਜਾਂਦੇ ਨੇ। ਸਹੀ ਗੱਲ ਸੁਣ ਮੁਲਕ ਇੱਕ ਹੈ ਮੁਲਕ ਇੱਕ ਹੈ ਉਹ ਬੱਸਾਂ ਚੱਲ ਰਹੀਆਂ ਲੋਕੀ ਟਰੱਕਾਂ ਤੇ ਆ ਰਹੇ ਨੇ ਟਰੱਕਾਂ ਤੇ ਆ ਰਹੇ ਨੇ ਲੋਕ ਕੋ ਸਾਈਕਲਾਂ ਤੇ ਜਾ ਰਹੇ ਨੇ ਤੇ ਤੁਸੀਂ ਚੈਨਲ ਵਾਲੇ ਤਾਂ ਉਹ ਤੁਸੀਂ ਵੀਡੀਓ ਪਾ ਕੇ ਟੀਵੀ 'ਚ ਤਾਂ ਸਾਨੂੰ ਦਿਖਾ ਰਹੇ ਹੋ ਕਿ ਨਹੀਂ ਦਿਖਾ ਰਹੇ। ਮੈਂ ਵੀ ਹਿੰਦੁਸਤਾਨ 'ਚ ਜਦੋਂ ਯੂਥ ਕਾਂਗਰਸ ਦਾ ਪ੍ਰਧਾਨ ਸੀ 10,000 ਬੱਸਾਂ ਭਰ ਕੇ ਟ੍ਰੇਨਾਂ ਭਰ ਕੇ ਦਿੱਲੀ ਦੇ ਵਿੱਚ ਲੈ ਕੇ ਜਾਂਦਾ ਨਾ ਰੈਲੀਆਂ ਜੇ ਸੁਣਦੇ ਹੋਣਗੇ ਪੰਜਾਬ ਦੇ ਮੇਰੇ ਨੌਜਵਾਨ ਦੋਸਤ ਉਹਨਾਂ ਨੂੰ ਪਤਾ ਹੋਊਗਾ ਲੰਗਰ ਰੋਟੀਆਂ ਨਾਲ ਲੈ ਕੇ ਜਾਂਦੇ ਸੀ ਕਮੀ ਨਹੀਂ ਆਉਂਦੀ ਸੀ ਕਿੱਥੇ ਬੱਸਾਂ ਖੜਨੀਆਂ ਕਿਵੇਂ ਜਾਣੀਆਂ ਤੇ ਮੀਡੀਆ 'ਚ ਜਦੋਂ ਆ ਰਿਹਾ ਹੈ ਐਡੇ ਵੱਡੇ ਪ੍ਰਸ਼ਾਸਨ ਨੇ ਹਿੰਦੁਸਤਾਨ ਦੇ ਵਿੱਚ ਕਲੈਕਟਰ ਹੈ SDM ਹੈ ਪੁਲਿਸ ਆਫਿਸਰ ਹੈ SHO ਹੈ ਉਹ ਦੇਖੋ ਜੀ ਫਲਾਣੀ ਥਾਂ ਤੋਂ ਆ ਰਿਹਾ ਨਾਲ ਹੀ ਰਿਪੋਰਟਰ ਨੂੰ ਫੋਨ ਕਰਨ ਬੱਸਾਂ ਖੜੀਆਂ ਕਰਨ ਢੇਰ ਬੱਸਾਂ ਪਈਆਂ ਸਾਡੇ ਹਰ ਸਟੇਟ ਦੇ ਵਿੱਚ ਲੱਖਾਂ ਬੱਸਾਂ ਪਈਆਂ ਨਾਲ ਹੀ ਚਲਾਉਣ ਲਓ ਜੀ 50-50 ਬੰਦੇ ਆਹ ਲੰਗਰ ਲਓ ਚਲੋ ਕੰਮ ਕਰਨਾ ਅਸੀਂ ਕੰਮ ਨਹੀਂ ਕੀਤਾ ਬਿਲਕੁਲ ਬਿਲਕੁਲ ਬਿੱਟੇ ਜੀ ਵੀ ਕਹਿ ਸਕਦੇ ਕਿਤੇ ਨਾ ਕਿਤੇ ਸਰਕਾਰਾਂ ਦੀ ਨਾਕਾਮੀ ਰਹਿ ਗਈ ਹੈ ਜਿਹੜੇ ਕਿ ਨਹੀਂ ਕਰ ਸਕੀ। ਬਹੁਤ ਬਹੁਤ ਸ਼ੁਕਰੀਆ ਜਗਬਾਨੀ ਨੂੰ ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ ਸ਼ੁਕਰੀਆ ਜੀ।